हेलो, मेरा नाम चौधरी रजिंदर निजर हैगा ते मैं फलोरी निचरा दा जट हैगा। ते पहला जिन्ना चे कच्चे प्यो दे नहीं बनते, पक्के दे नहीं बनते। जिन्ना चे तुसी सच नहीं बोलते उदे उदों तक तुहानू सत नहीं समझ आउणा। इसे कर भाई गुरदास दियां वारां कच्चे प्यो बारे हैगियां, ते इसे करके कहा सी भी कुंजी हैगी पक्के प्यो दी, पक्के प्यो दी बाणी दी कुंजी हैगी। पर वो बिच दर्ज नहीं हो सकती कि वह पक्की बाणी पक्की, ओदी अकाल पुरख की बाणी पक्की हैगी। ये कच्चा शरीर हैगा, कच्चा प्यो, कच्चा पता नहीं किहदा मुंडा हुंदा ते कहिंदा भी वह फलाने का मुंडा हैगा, की पता हुंदा हैगा। लेकिन ओदा अकाल पुरख का जिहड़ा पुत्र हुंदा ना, ओदे च कोई शक नहीं हुंदा। भगत जिहड़े ने अकाल पुरख के पुत्र हैगे ने, वो सारे ओहदे च कोई शक नहीं हुंदा। उन्हां च उन्हां दा प्यो जिहड़ा हैगा सच्चा हैगा। ये झूठी दुनिया हैगी, इहनूं अलूजन कहिंदे, अलूजन माया। ये जिहड़ी जिहड़ी चीज़ नज़र आउंदी वह बिनसी, यानी कि वह टठेगी मरेगी। लेकिन अकाल पुरख ने ओहदा नाम नहीं ना नज़र आउंदा हैगा ते ना ही वह टटदा हैगा। सदा शुरू तो लै के आद अंत, आद मध ते अंत ओही चलदा हैगा सारे, ओहदे च कोई कमी नहीं आउंदी। सच पुराना ना थीए नाम ना मैला होए। सच जिहड़ा हैगा लोकी इहनूं कूड़ बोल के इहनूं मैला कर दिंदे ने, पर जिहड़ा नाम हैगा वह मैला नहीं हुंदा। वह क्यों? कि वह नाम तुहानूं अकाल पुरख तों मिलना हैगा सीधा, तुरकी बाणी। ते जे वह मिलता हुंदा किताबा च लिखिया हुंदा मिलता, फिर तुरकी नहीं सी रहनी वह बाणी। किताबा च जो लिखिया हैगा वह अदला बदली हो सकती हैगी। आ जिहड़ी करतारपुर वाली भीड़ हैगी, इहदे च तुसीं प्रोफेसर जोत सिंह दी किताब पढ़ो, करतारपुरी भीड़ दे दर्शन, पटियाला यूनिवर्सिटी च छपी हैगी। तुहानूं पता लगेगा कि किन्ने सफ़े उन्होंने मिटा दिते, किन्ने च उन्होंने रसौंत नाल उहदे च हेराफेरी कीती हैगी। यानी कि अक्खर मिटा दिते ते नाले रसौंत नाल लिख के ते बदल दिता, ये कीता वो कीता। ते इस तरह हैगा भी इहनां दे हुण तां हैगा गुण तां गाओ हर दे मन जिन वसाया। गुण तां गाओ हरी दे नहीं हैगा, हरी ओम शांति हिंदुआं दा हैगा, कच्ची बाणी दा कच्चा हैगा वो। हरी दा जिहड़ा प्यो हैगा वह हैगा हर, हरी ओम शांति। ते आ जिहड़ा जदों पढ़ते होंदे आ तुसीं एकमकार नहीं पढ़ी है, इहनूं हर एकमकार पढ़ी देगा। क्यों? इहदा जिहड़ा फाउंडेशन हैगी वह हरी ओम शांति हैगी। हरी ओम शांति नाल तन निर्मल हुंदा, हर एकम नाल मन निर्मल हुंदा। तन मन निर्मल होएगा तो तद तुसीं अकाल पुरख की सेवा करोगे। सेवा दो तरीके नाल हुंदी हैगी। एक हैगा दुष्ट नूं तुसीं मूँह नाल समझाओ, वह बंदे निर्मले संत। जिहड़े मूँह नाल नहीं सुधरते फिर भी अत्याचार करते, जिदा उन्होंने सतगुरु अर्जन देव जी का तत्ती लोह ते बिठाया सी, ते सतगुरु तेग बहादुर जी छेवें उन्होंने मारिया सीगा। जदों ये नहीं ना सुधरते फिर मूँह के नाल, फिर उन्होंने तलवार के डंडे नाल सोची रहेगा, वो फिर खालसा पंथ सजाया। तीजा पंथ हैगा खालसा, जब तीजा पंथ खालसा तो सारे नूं पता हैगा। इन्होंने पूछा भी पहले दो किहड़े हैगे ने, किसे नूं नहीं पता। पहला जिहड़ा हैगा वो तन निर्मल होना ना, पहला हिंदू हैगा। जिन्ना चिर तुसीं हिंदू नहीं बनते सिख नहीं बन सकते। सिख बनोगे तुहाडा मन निर्मल होएगा, जदों तन मन निर्मल होया तद तुसीं अकाल पुरख की सेवा करोगे। तीजा पंथ ज्वाइन करना या चौथा, चौथा हैगा निर्मल संतां दा, या वो करना चाहिए ज्वाइन। दोनों विच उन्हां नूं घर बार छड़ना पैंदा। वो जिहड़े जदों उन्होंने खालसा पंथ सजाया सी ना सच्चे पातशाह गोबिंद राय जी ने,
ਉਦੋਂ ਪੰਜਾਂ ਦੇ ਸਿਰ ਜਿਹੜੇ ਸੀਗੇ ਸਟੇਜ 'ਤੇ ਲਾਏ ਸੀਗੇ, ਸਟੇਜ 'ਤੇ ਲਾ ਕੇ ਇੱਕ ਦਾ ਧੜ ਅਤੇ ਦੂਜੇ ਦਾ ਸਿਰ ਸੀਤਾ ਸੀਗਾ। ਉਹ ਤੰਬੂ 'ਚ ਨਹੀਂ ਲੈ ਕੇ ਗਿਆ, ਤੰਬੂ 'ਚ ਚੋਰ ਲੈ ਕੇ ਜਾਂਦਾ। ਇਹ ਜਿਹੜਾ ਤੰਬੂ 'ਚ ਲੈ ਕੇ ਜਾਣਾ ਅਤੇ ਉਹ ਜਿਹੜੀ ਕਹਾਣੀ ਬਣਾਈ ਹੈ ਖੱਤਰੀਆਂ ਦੀ ਹੈਗੀ, ਸ਼ੈਤਾਨ ਖੱਤਰੀ ਜਿਹੜੇ ਨੇ ਇਹਨਾਂ ਨੇ ਬਹੁਤ ਨੁਕਸਾਨ ਕੀਤਾ ਹੈਗਾ। ਪਰ ਇਹ ਢੀਠ ਇੱਦਾਂ ਹੁੰਦੇ ਨੇ, ਇਹਨਾਂ ਨੂੰ ਇਹਨਾਂ ਨੂੰ ਨਾ ਮੂੰਹ ਨਾਲ ਨਹੀਂ ਕੁਛ ਵੀ ਬਣਦਾ, ਇਹ ਡੰਡੇ ਦੇ ਪੀਰ ਹੈਗੇ ਨੇ। ਇਹ ਜਦੋਂ ਮੁੱਲਾ ਬਣ ਗਿਆ ਸੀ ਤਾਂ ਇਹਨਾਂ ਨੇ ਇਹ ਜਿਹੜੇ ਸਾਰੇ ਕਸ਼ਮੀਰ ਦੇ ਜਿਹੜੇ ਖੱਤਰੀ ਸੀਗੇ ਜਦੋਂ ਮੁੱਲਾ ਬਣੇ, ਉਹਨਾਂ ਨੇ ਸਿਰ ਲਾਇਆ ਸੀਗਾ ਸਤਿਗੁਰੂ ਤੇਗ ਬਹਾਦਰ ਜੀ ਦਾ। ਅਤੇ ਇਸ ਕਰਕੇ ਅੱਜ ਉਹਨਾਂ ਦੀ ਚੰਗੀ ਮੁਰੰਮਤ ਹੋ ਰਹੀ ਹੈਗੀ। ਉਹਨਾਂ ਨੂੰ ਬੋਨ ਆਫ ਟੂ ਕੰਟੈਂਸ਼, ਬੋਨ ਆਫ ਕੰਟੈਂਸ਼ਨ ਹੈ ਦੋ ਕੰਟਰੀਆਂ ਦੇ ਵਿਚਕਾਰ, ਪੁੜਾ ਉਹਨੇ ਦੋਨਾਂ ਪੁੜਾਂ ਦੇ ਵਿਚਕਾਰ ਉਹਨਾਂ ਨੂੰ ਪੀਸਿਆ ਜਾਏਗਾ, ਉਹਨਾਂ ਦੀ ਪਸਾਈ ਹੋ ਰਹੀ ਹੈਗੀ। ਅਤੇ ਜਿਹੜਾ ਖੱਤਰੀ ਹੈਗਾ ਉੱਥੇ ਦਾ ਕਸ਼ਮੀਰ ਦਾ ਮੁੱਲਾ ਬਣਿਆ, ਉਹਦੇ ਵਰਗਾ ਸ਼ੈਤਾਨ ਦੁਨੀਆਂ 'ਚ ਕਿਤੇ ਨਹੀਂ ਮਿਲਣਾ, ਉਹਨੂੰ ਕਹਿੰਦੇ ਐਮਪਰਰਸ ਆਫ ਡਾਰਕਨੈਸ। ਅਤੇ ਪੰਜਾਬ ਦਾ ਖੱਤਰੀ ਜਿਹੜਾ ਹੈਗਾ ਉਹ ਹੈਗਾ ਕਿੰਗਸ ਆਫ ਡਾਰਕਨੈਸ। ਅਤੇ ਮਿਡਲ ਈਸਟ ਦੇ ਜਿਹੜੇ ਸੀਗੇ ਜੁੱਡਾ ਟ੍ਰਾਈਬ ਦੇ ਲੋਕ, ਜਿਹਨਾਂ ਤੋਂ ਜੁੱਡਾ ਟ੍ਰਾਈਬ ਤੋਂ ਜੁਡਿਜ਼ਮ ਬਣਿਆ, ਜੁਡਿਜ਼ਮ ਟੂ ਜੂ, ਜੂ ਬਣ ਗਿਆ ਜਿਸਮ ਦੇ, ਉਹਨਾਂ ਨੂੰ ਜੀਜ਼ ਨੇ ਕਿਹਾ ਜੀ ਤੁਹਾਡੀ ਯੂਅਰ ਫੋਰ ਫਾਦਰਸ ਆਰ ਸੁਪਰ ਬਾਸਟਡ ਫਨੈਟਿਕ ਡੈਵਲ। ਉਹ ਇੱਟਾਂ ਚੱਕ ਕੇ ਪੈ ਗਏ ਸੀ ਉਹਨੂੰ ਬਿਮਾਰ ਨਾਲ। ਉਹ ਕਹਿੰਦੇ ਅਸੀਂ ਤਾਂ ਆਪਣੇ ਹੈਗੇ ਲੈਜੀਟੀਮੇਟ ਪੇਰੈਂਟਸ ਤੋਂ ਹੈਗੇ ਆ। ਕਹਿੰਦੇ ਹਾਂ ਤਾਂ ਠੀਕ ਹੈ, ਪਰ ਜਦੋਂ ਤੁਸੀਂ ਬਣ ਜਾਂਦੇ ਜੂ ਆਪਣੇ ਜਿਸਮ ਦੇ, ਆਪਣੇ ਕੌਮ ਨੂੰ ਫਿਰ ਜਵਾਬ ਦੇ ਕੇ, ਜੁੱਡਾ ਕੌਮ ਨੂੰ ਜਵਾਬ ਦੇ ਕੇ ਤੁਸੀਂ ਖੁਦ ਹਰਾਮੀ ਬਣ ਜਾਂਦੇ ਆ। ਦੋ ਕੌਮਾਂ ਨਹੀਂ ਹੁੰਦੀਆਂ ਇੱਦਾਂ, ਜਦੋਂ ਸਿੱਖ ਕੌਮ ਕਹਿੰਦੇ ਨਾ ਗੁਰਦੁਆਰੇ 'ਚ, ਉਦੋਂ ਤੁਸੀਂ ਆਪਣੀ ਜੇ ਮੈਂ ਜੱਟ ਹੈਗਾ, ਜੇ ਮੈਂ ਆਪਣੀ ਸਿੱਖ ਕੌਮ ਅਪਣਾ ਲਵਾਂ, ਆਪਣੇ ਜੱਟ ਪਿਓ ਨੂੰ ਜਵਾਬ ਦਿੱਤਾ, ਨਿੱਜਰ ਪਿਓ ਨੂੰ ਜਵਾਬ ਦੇ ਕੇ ਮੈਂ ਖੁਦ ਹਰਾਮੀ ਬਣਦਾ। ਇੱਕ ਹਰਾਮੀ ਹੁੰਦਾ ਜਿਹੜਾ ਕੰਜਰੀ ਦੇ ਪੇਟ 'ਚ ਪੈਦਾ, ਉਹਨੂੰ ਤਾਂ ਪਤਾ ਨਹੀਂ ਵਿਚਾਰੇ ਨੂੰ ਕਿਹੜਾ ਹੈਗਾ ਮੇਰਾ ਪਿਓ, ਤਾਂ ਲੱਭਦਾ ਫਿਰਦਾ ਹੈਗਾ। ਤੁਹਾਡੇ ਹੈਗਾ ਪਿਓ, ਉਹਨੂੰ ਜਵਾਬ ਦੇ ਕੇ ਤੁਸੀਂ ਬਣ ਜਾਂਦੇ ਸੁਪਰ ਬਾਸਟਿਡ ਫਨੈਟਿਕ ਡੈਵਲ। ਇਹ ਜਿਹੜੇ ਸਾਰੇ ਹੋ ਰਹੇ ਨੇ ਜਨੂਨੀ ਵਾਲੇ ਕੰਮ ਇਹ ਕਰਦੇ ਨੇ ਫਨੈਟਿਕ, ਸ਼ੈਤਾਨ, ਸ਼ੈਤਾਨਾਂ ਦੇ ਜਿਹੜੇ ਹੈਗੇ ਚੇਲੇ ਇੱਦਾਂ ਦੇ ਸੀਗੇ। ਮੁਹੰਮਦਨ ਜਿਟਨ ਜਿਹੜੇ ਕਿ ਮੌਲਵੀਆਂ ਨੇ ਤਿਆਰ ਕੀਤੇ ਸੀ, ਅਤੇ ਸੱਚੇ ਪਾਤਸ਼ਾਹ ਗੋਬਿੰਦ ਰਾਏ ਜੀ ਨੇ ਫਿਰ ਇਹੋ ਤੀਸਰਾ ਖਾਲਸਾ ਪੰਥ ਸਜਾਇਆ। ਅਤੇ ਜਿਨ੍ਹਾਂ ਦੀ ਰੁਚੀ ਸੀਗੀ ਗਿਆਨ ਵੱਲ, ਉਹਨਾਂ ਨੂੰ ਫਿਰ ਭੇਜਿਆ ਸੀਗਾ ਕਾਂਸ਼ੀ ਕਿ ਵੇਦ ਮਰਿਆਦਾ ਪੜ੍ਹੋ, ਤਨ ਦੀ ਮਰਿਆਦਾ। ਮਨ ਤਾਂ ਉਹਨਾਂ ਦਾ ਨਿਰਮਲ ਸੀਗਾ, ਫਿਰ ਤਨ ਦੀ ਉਹਨਾਂ ਨੇ ਉਹ ਲਈ ਉਹਨਾਂ ਤੋਂ ਬਾਹਮਣਾਂ ਤੋਂ ਸਿਕਸ਼ਾ ਸੰਸਕ੍ਰਿਤ ਵਾਲਿਆਂ 'ਚੋਂ। ਅਤੇ ਜਦੋਂ ਉਹ ਦੋਨੋਂ ਹੋ ਗਿਆ ਤਾਂ ਫਿਰ ਉਹਨਾਂ ਨੂੰ ਨਿਰਮਲ ਸੰਤ ਕਹਿੰਦੇ ਸੀਗੇ, ਤਨ ਮਨ ਨਿਰਮਲ। ਉਹ ਚੌਥਾ ਪੰਥ ਹੈਗਾ ਅਪੋਸਲਸ ਦਾ, ਉਹਨਾਂ ਦਾ ਤਖ਼ਤ ਜਿਹੜਾ ਹੈਗਾ ਇਹ ਹੈਗਾ ਅਕਾਲ ਤਖ਼ਤ। ਉੱਥੇ ਅੱਜ ਕੀ ਬੈਠੇ ਨੇ ਬਾਂਦਰ, ਬਨਾਰ ਦੀਆਂ ਟੋਪੀਆਂ ਪਾ ਕੇ, ਗ੍ਰਿਸਤੀ ਆਦਮੀ, ਨਾਨਕ ਤੇ ਨਰ ਅਸਲ ਖਰ, ਜੇ ਬਿਨ ਗੁਣ ਗ੍ਰੰਭ ਗ੍ਰੰਥ। ਉਹਨਾਂ ਨੂੰ ਅਲਫ ਤਾਂ ਆਉਂਦੀ ਨਹੀਂ, ਉਹਨਾਂ ਨੂੰ ਜੇ ਉਹਨਾਂ ਨੇ ਸਵਾਲ ਕਰਨਾ ਇਹ ਪੁੱਛੋ ਉਹਨਾਂ ਨੂੰ ਵੀ ਸੋਚਿਆ ਸੋਚਣਾ ਹੋਈ ਜੇ ਸੋਚੀ ਲਖਵਾਰ। ਇਹ ਪਹਿਲਾ ਹੈਗਾ ਜਪਜੀ ਸਾਹਿਬ ਦੀ ਤੁੱਕ, ਇਹ ਕਿਸੇ ਨੂੰ ਨਹੀਂ ਇਹਦਾ ਅਰਥ ਆਉਂਦੇ। ਔਰ ਕੋਈ ਕਹਿੰਦਾ ਸੁੱਚਾ ਭਾਂਡਾ ਜੂਠਾ ਹੋਵੇ ਤਾਂ ਉਹਨੂੰ ਸੁੱਚ ਮਾਂਜ ਲਓ, ਸੁੱਚਾ ਨਹੀਂ ਹੁੰਦਾ, ਆਹ ਨਹੀਂ ਸੁੱਚਾ ਹੁੰਦਾ, ਉਹ ਨਹੀਂ ਹੁੰਦਾ। ਇਹ ਹੈਗੀ ਹੋਮੇ ਬਿਰਤੀ ਵਾਲੇ, ਜਦੋਂ ਆਦਮੀ ਹੋਮੇ 'ਚ ਹੋਵੇ ਉਦੋਂ ਸੋਚ ਨਹੀਂ ਸਕਦਾ, ਜਦੋਂ ਸੁਰਤੀ ਉਹਨੂੰ ਮਿਲਦੀ ਨਾ ਅਕਾਲ ਪੁਰਖ ਦੀ ਦਇਆ ਨਾਲ ਮਿਲਦੀ ਸੁਰਤੀ। ਉਹ ਸੁਰਤੀ ਜਿਹੜਾ ਦੋ ਪਾਸੇ ਲਾ ਸਕਦਾ, ਇੱਕ ਪੈਸਾ ਕਮਾਉਣ ਲੱਗ ਪੈਂਦਾ ਭਗਵੇਂ ਕੱਪੜੇ ਪਾ ਕੇ ਨਾ, ਅਤੇ ਲੋਕਾਂ ਨੂੰ ਠੱਗਣ ਆ ਜਾਂਦਾ ਗੁਰਦੁਆਰਿਆਂ 'ਚ, ਜੀ ਮੈਂ ਉੱਥੇ ਹੋਸਪਿਟਲ ਬਣਾਉਣਾ ਹੈਗਾ, ਅਤੇ ਪੈਸੇ ਇਕੱਠੇ ਕਰਕੇ ਤਾਂ ਲੱਭ ਹੀ ਹੁੰਦਾ ਹੈਗਾ। ਅਤੇ ਉਹ ਦੇਖਦੇ ਫਿਰ ਉਹ ਉਹਨੇ ਤਾਂ ਕੋਠੀ ਪਾ ਲਈ ਆਪਣੀ, ਤਾਂ ਆਹ ਕਰ ਲਿਆ। ਅਤੇ ਤੁਸੀਂ ਉਹ ਇੱਦਾਂ ਦੇ ਜਿਹੜਾ ਸੰਤ ਹੁੰਦਾ ਉਹ ਤਾਂ ਪੈਸੇ ਨੂੰ ਹੱਥ ਨਹੀਂ ਲਾਉਂਦਾ, ਸੰਤ ਨੂੰ ਪੈਸੇ ਦਿੱਤੇ ਨੇ, ਹੁਣ ਤੁਸੀਂ ਫਿਰ ਮਜ਼ੇ ਲਵੋ। ਅਤੇ ਇਸ ਤਰ੍ਹਾਂ ਜਿਹੜੇ ਹੁੰਦਾ ਨਿਰਮਲਾ ਸੰਤ, ਉਹ ਪੈਸੇ ਨੂੰ ਨਹੀਂ ਹੱਥ ਲਾਉਂਦਾ। ਅਤੇ ਖਾਲਸੇ ਪਰ ਉਪਕਾਰੀ ਫੌਜ ਹੈਗੀ, ਉਪਕਾਰੀ ਫੌਜ ਨਹੀਂ। ਜਦੋਂ ਉਹਨਾਂ ਨੂੰ ਬਰਾੜ ਸੀਗੇ ਨਾ ਜਿਨ੍ਹਾਂ ਨੇ ਸੱਚੇ ਪਾਤਸ਼ਾਹ ਗੋਬਿੰਦ ਸਿੰਘ ਜੀ ਦੀ ਘੋੜੀ ਲਗਾਮ ਪਕੜ ਲਈ ਕਿ ਸਾਨੂੰ ਪੈਸੇ ਦੇ,
ਉਹ ਪੈਸੇ ਉਹਦੇ ਆਏ, ਉਹਨਾਂ ਦੇ ਆਏ ਨਹੀਂ ਨਾ ਸੀਗੇ, ਅਤੇ ਉਹ ਘਬਰਾ ਗਿਆ ਵੀ ਸਾਨੂੰ ਪਤਾ ਨਹੀਂ ਦੇਣੇ ਕਿ ਨਹੀਂ ਦੇਣੇ। ਉਹਨਾਂ ਨੇ ਲਗਾਮ ਫੜ ਲਈ ਵੀ ਪੈਸੇ ਦੇ। ਉਹ ਫਿਰ ਸਿੱਖ ਆ ਗਿਆ ਲੈ ਕੇ ਪੈਸੇ, ਅਤੇ ਫਿਰ ਉਹਨਾਂ ਸੱਚੇ ਪਾਤਸ਼ਾਹ ਜੀ ਨੇ ਕਿਹਾ ਜਿਨ੍ਹਾਂ ਨੇ ਤਾਂ ਲੈਣੇ ਪੈਸੇ, ਉਹ ਅੰਮ੍ਰਿਤ ਨਹੀਂ ਉਹਨੂੰ ਛੱਕ ਸਕਦੇ। ਜਿਨ੍ਹਾਂ ਨੇ ਅੰਮ੍ਰਿਤ ਛੱਕਣਾ ਹੈ ਉਹਨਾਂ ਨੇ ਪੈਸੇ ਨਹੀਂ, ਉਹਨਾਂ ਨੂੰ ਪੈਸੇ ਨਹੀਂ ਮਿਲਣੇ। ਵਿੱਚੋਂ ਥੋੜ੍ਹੇ ਜਿਹੇ ਨੇ ਅੰਮ੍ਰਿਤ ਹੀ ਲਈ ਵੀ ਅਸੀਂ ਅੰਮ੍ਰਿਤ ਚਾਹੀਦਾ ਸਾਨੂੰ। ਇਹ ਹੈਗੀ ਕੀਮਤ ਅੰਮ੍ਰਿਤ ਦੀ। ਇਹ ਮੂਰਖਾਂ ਲਈ ਨਹੀਂ ਹੈਗਾ, ਇਹ ਖੱਤਰੀਆਂ ਨੇ ਸਿੰਘ ਸੁੰਘ ਲਾ ਕੇ ਤਾਂ ਬੇਵਕੂਫ ਬਣਾਇਆ ਲੋਕਾਂ ਦਾ। ਨਾਨਕ ਤੇ ਨਾਲ ਅਸਰ ਖੜ ਜੀ ਬਿਨ ਗੁਣ ਗ੍ਰੰਭ ਗ੍ਰੰਥ, ਤਦੇ ਸੱਚੇ ਪਾਤਸ਼ਾਹ ਗੋਬਿੰਦ ਰਾਏ ਜੀ ਨੇ ਜਦੋਂ ਖਾਲਸਾ ਪੰਥ ਸਜਾਇਆ ਸੀ, ਇੱਕ ਗਧੇ ਦੀ ਗਧੇ ਦੇ ਉੱਤੇ ਸ਼ੇਰ ਦੀ ਖੱਲ ਪਾ ਕੇ ਤਾਂ ਖੜਾ ਕੀਤਾ ਸੀਗਾ। ਜਦੋਂ ਹਿਣਕਿਆ ਤਾਂ ਸੰਗਤਾਂ ਨੇ ਪੁੱਛਿਆ ਇਹ ਕੀ ਹੈ, ਕਹਿੰਦੇ ਇੱਕ ਦਿਨ ਆਊਗਾ ਇਹ ਮਲੇਸ਼ ਹੋ ਜਾਣਗੇ, ਯਾਨੀ ਕਿ ਗਧਾ ਖਾਲਸੇ ਹੋਣਗੇ। ਇਹ ਉਹ ਗਧੇ ਖਾਲਸੇ ਨੇ ਜਿਹੜੇ ਘਰਾਂ 'ਚ ਬੈਠੇ ਨੇ, ਅਤੇ ਸਿੰਘ ਆਪਣੇ ਆਪ ਨੂੰ ਲਿਖੇ ਨੇ। ਅਤੇ ਹੁਣ ਦਿੱਲੀ 'ਚ ਜਦੋਂ ਫਿਰ ਉਹ ਸਿੰਘ ਲਿਖਦੇ ਤਾਂ ਫਿਰ ਪੱਗ ਵੀ ਬੰਨਦੇ ਨੇ, ਦਾੜੀ ਵੀ ਰੱਖਦੇ, ਵੀ ਕਿਤੇ ਇਹ ਜ਼ਰੂਰੀ ਹੈਗਾ ਨਾ ਕੇਸ ਪੰਜ ਕਕਾਰ। ਜਦੋਂ ਇਹ ਪੜ੍ਹ ਲੈਂਦੇ ਨੇ ਹਿੰਦੂ, ਉਹਨਾਂ ਨੂੰ ਪਹਿਲੀ ਪਹਿਲੀ ਜਮਾਤ ਦਾ ਹਿੰਦੂ ਦਾ ਨਹੀਂ ਪਤਾ, ਸਿੱਖ ਦਾ ਉਹਨਾਂ ਨੇ ਕੀ ਸਿੱਖਣਾ ਹੈਗਾ। ਅਤੇ ਫਿਰ ਉੱਥੇ ਜੁੱਤੀਆਂ ਪਈਆਂ 1984 'ਚ, ਅਤੇ 1947 'ਚ ਵੀ ਪਈਆਂ। ਇਸੇ ਵੀ ਪਾਕਿਸਤਾਨ ਏਰੀਏ ਸੀਗਾ, ਫਾਦਰ ਉਹਨਾਂ ਨੂੰ ਪਤਾ ਸੀ ਇਸ ਇਲਮ ਦਾ। ਅਤੇ ਜਦੋਂ ਉਹਨਾਂ ਨੇ ਕਿਹਾ ਨਾ ਵੀ ਹਮਲੇ 'ਤੇ ਆਏ 2000 ਅਰਾਈ, ਉਹਨਾਂ ਨੂੰ ਜਦੋਂ ਦੱਸਿਆ ਸੀ ਜੱਟਾਂ ਨੇ ਮਰਨਾ, ਤੁਸੀਂ ਅਰਾਈਆਂ ਨੇ, ਸਿੱਖ ਅਤੇ ਮੁਸਲਮਾਨ ਰੂਹਾਂ ਹੈਗੀਆਂ ਨੇ, ਮਿਲਤਾਂ ਨੇ, ਇਹ ਨਾ ਜੰਮਿਆ ਨਾ ਮਰਿਆ। ਉਹਦੇ ਪੈ ਗਈ ਪੱਲੇ